ਹਾਂਜੀ, ਸੋ ਕਾਰ ਦੇ ਏਸੀ ਦੇ ਬਾਰੇ ਆਪਾਂ ਸਟੱਡੀ ਕਰਦੇ ਹਾਂ ਪਹਿਲਾਂ ਕਿ ਕਾਰ ਦੇ ਏਸੀ ਦੇ ਕਿਹੜੇ ਕਿਹੜੇ ਕੰਪੋਨੈਂਟਸ ਹੁੰਦੇ ਆ, ਕਿਸ ਤਰ੍ਹਾਂ ਵਰਕ ਕਰਦਾ ਹੈ। ਸੋ ਆ ਹੈਗਾ ਜੀ, ਸਭ ਤੋਂ ਪਹਿਲਾ ਕੰਪੋਨੈਂਟ ਜਿਹੜਾ ਹੈਗਾ ਕੰਪਰੈਸਰ। ਕੰਪਰੈਸਰ ਦਾ ਕੰਮ ਕੀ ਹੈ? ਕਿਸੇ ਚੀਜ਼ ਨੂੰ ਕੰਪਰੈਸ ਕਰਨਾ। ਏਸੀ ਦੇ ਮਾਮਲੇ 'ਚ ਉਹ ਕਿਹਨੂੰ ਕੰਪਰੈਸ ਕਰਦਾ ਹੈ? ਜਿਹੜੀ ਵਿੱਚ ਗੈਸ ਫਿਲ ਕੀਤੀ ਹੁੰਦੀ ਆ, ਆਪਾਂ ਕਹਿੰਦੇ ਹਾਂ ਨਾ ਕਿ ਗੈਸ ਹੁੰਦੀ ਆ ਫ੍ਰਿਜ ਦੇ ਵਿੱਚ, ਏਸੀ ਦੇ ਵਿੱਚ, ਉਹਨੂੰ ਆਪਾਂ ਕਹਿੰਦੇ ਹਾਂ ਰੈਫਰੀਜੈਂਟ ਗੈਸ। ਠੀਕ ਹੈ, ਰੈਫਰੀਜੈਂਟ ਕਹਿ ਦਿੰਦੇ ਹਾਂ। ਉਹ ਕੰਪਰੈਸਰ ਕੀ ਕਰਦਾ ਆ? ਉਹਨੂੰ ਕੰਪਰੈਸ ਕਰਦਾ ਹੈ। ਠੀਕ ਹੈ, ਸੈਕਿੰਡ ਕੰਪੋਨੈਂਟ ਜਿਹੜਾ ਹੈਗਾ ਉਹ ਹੈਗਾ ਤੁਹਾਡਾ ਕੰਡੈਂਸਰ। ਕੰਡੈਂਸਰ ਕੀ ਹੁੰਦਾ? ਆਪਾਂ ਘਰਾਂ ਦੇ ਵਿੱਚ ਦੇਖਿਆ ਹੋਣਾ, ਜਿਨ੍ਹਾਂ ਦੇ ਸਪਲਿਟ ਏਸੀ ਲੱਗੇ ਹੁੰਦੇ ਆ, ਇੱਕ ਬਾਹਰਲੀ ਸਾਈਡ ਤੇ ਮਸ਼ੀਨ ਲੱਗੀ ਹੁੰਦੀ ਆ ਜਿਹੜੀ ਬਾਹਰ ਲਾਈ ਹੁੰਦੀ ਆ ਆਪਾਂ। ਠੀਕ ਹੈ, ਜਿਹਦੇ ਵਿੱਚੋਂ ਗਰਮ ਹਵਾ ਬਾਹਰ ਨਿਕਲਦੀ ਆ। ਠੀਕ ਹੈ ਜੀ, ਸੋ ਉਹਨੂੰ ਆਪਾਂ ਕਹਿੰਦੇ ਹਾਂ ਕੰਡੈਂਸਰ। ਕੰਡੈਂਸਰ ਦਾ ਕੰਮ ਕੀ ਆ? ਇਹ ਜਿਹੜੀ ਕਮਰੇ ਦੀ ਗਰਮ ਹਵਾ ਆ ਉਹਨੂੰ ਇਨਵਾਇਰਮੈਂਟ ਦੇ ਵਿੱਚ ਥਰੋ ਕਰਦਾ ਹੈ। ਥਰਡ ਕੰਪੋਨੈਂਟ ਹੈਗਾ ਰਿਸੀਵਰ ਐਂਡ ਡਰਾਇਰ। ਠੀਕ ਹੈ ਜੀ, ਇਹਦਾ ਕੀ ਕੰਮ ਆ? ਜਦੋਂ ਜਿਹੜਾ ਵਿੱਚ ਗੈਸ ਫਿਲ ਕੀਤੀ ਉਹ ਲਿਕੁਇਡ ਬਣ ਜਾਂਦੀ ਆ, ਇਹ ਦੁਬਾਰਾ ਉਹਨੂੰ ਗੈਸ ਦੇ ਵਿੱਚ ਕਨਵਰਟ ਕਰਦਾ ਹੈ। ਕਿਸ ਤਰ੍ਹਾਂ ਕਰਦਾ ਹੈ ਉਹ ਤੁਹਾਨੂੰ ਵਰਕਿੰਗ ਦੇ ਵਿੱਚ ਸਮਝਾਉਂਦਾ ਹਾਂ, ਮੈਂ ਆਪਾਂ ਵਰਕਿੰਗ ਕਰਦੇ ਹਾਂ ਇਸ ਤੋਂ ਬਾਅਦ। ਠੀਕ ਹੈ ਜੀ, ਸੋ ਥਰਡ ਕੰਪੋਨੈਂਟ ਹੋ ਗਿਆ ਰਿਸੀਵਰ। ਫੋਰਥ ਕੰਪੋਨੈਂਟ ਹੋ ਗਿਆ ਐਕਸਪੈਂਸ਼ਨ ਵਾਲਵ। ਠੀਕ ਹੈ, ਇਹਦਾ ਵੀ ਕੀ ਕੰਮ ਆ ਉਹ ਵੀ ਤੁਹਾਨੂੰ ਮੈਂ ਕਰਾਉਂਦਾ ਹਾਂ ਅੱਗੇ ਵਰਕਿੰਗ ਦੇ ਵਿੱਚ ਸਮਝਾਉਂਦਾ। ਤੇ ਲਾਸਟ ਕੰਪੋਨੈਂਟ ਹੋ ਗਿਆ ਇਵੈਪੋਰੇਟਰ। ਇਵੈਪੋਰੇਟਰ ਕਿਹੜਾ ਕੰਪੋਨੈਂਟ ਹੈ? ਜਿਹੜਾ ਤੁਹਾਡੇ ਰੂਮ ਦੇ ਵਿੱਚ, ਅਗਰ ਕਿਸੇ ਦੇ ਘਰ ਸਪਲਿਟ ਏਸੀ ਲੱਗਾ ਹੈ ਤਾਂ ਜਿਹੜਾ ਰੂਮ ਦੇ ਵਿੱਚ ਮਸ਼ੀਨ ਲੱਗੀ ਹੁੰਦੀ ਆ ਕੰਧ ਦੇ ਉੱਪਰ, ਉਹ ਤੁਹਾਡਾ ਇਵੈਪੋਰੇਟਰ ਹੁੰਦਾ ਹੈ। ਠੀਕ ਹੈ, ਸੋ ਜਿਹੜੀ ਘਰ ਤੋਂ ਬਾਹਰ ਆਊਟਸਾਈਡ ਦੇ ਮਸ਼ੀਨ ਲੱਗੀ ਹੁੰਦੀ ਹੈ ਜਿਸ ਤੋਂ ਗਰਮ ਹਵਾ ਬਾਹਰ ਨਿਕਲਦੀ ਆ, ਉਹ ਹੁੰਦਾ ਹੈ ਕੰਡੈਂਸਰ। ਠੀਕ ਹੈ, ਜਿਹੜੀ ਰੂਮ ਦੇ ਵਿੱਚ ਮਸ਼ੀਨ ਲੱਗੀ ਹੁੰਦੀ ਆ ਉਹ ਹੁੰਦੀ ਆ ਇਵੈਪੋਰੇਟਰ। ਠੀਕ ਹੈ ਜੀ, ਹੁਣ ਅੱਗੇ ਕਿ ਕਿਸ ਤਰ੍ਹਾਂ ਵਰਕਿੰਗ ਕਰਦਾ। ਹਾਂਜੀ, ਸੋ ਕੁਛ ਇਸ ਤਰ੍ਹਾਂ ਦਾ ਵਰਕਿੰਗ ਦਾ ਸਟਰਕਚਰ ਹੁੰਦਾ ਹੈ ਜੀ। ਆ ਇੱਕ ਕੰਸਟਰਕਸ਼ਨ ਆ, ਇੱਕ ਟਿਪੀਕਲ ਏਸੀ ਦੀ ਸਪਲਿਟ ਏਸੀ। ਠੀਕ ਹੈ, ਜਿਹੜਾ ਵਿੰਡੋ ਏਸੀ ਹੁੰਦਾ ਉਹਦੇ ਵਿੱਚ ਵੀ ਵਰਕਿੰਗ ਏਸੀ ਤਰ੍ਹਾਂ ਹੁੰਦੀ ਆ, ਸਿਰਫ ਫਰਕ ਇੰਨਾ ਹੈ ਉਹਦੇ ਵਿੱਚ ਸਾਰੀਆਂ ਜਿਹੜੀਆਂ ਡਿਫਰੈਂਟ ਡਿਫਰੈਂਟ ਕੰਪੋਨੈਂਟਸ ਆ, ਜਿਸ ਤਰ੍ਹਾਂ ਕੰਪਰੈਸਰ ਆ, ਕੰਡੈਂਸਰ ਆ, ਇਵੈਪੋਰੇਟਰ ਆ, ਇਹ ਸਾਰੀਆਂ ਚੀਜ਼ਾਂ ਇਕੱਠੀਆਂ ਲੱਗੀਆਂ ਹੁੰਦੀਆਂ ਨਾਲ ਨਾਲ। ਠੀਕ ਹੈ, ਲੇਕਿਨ ਜਿਹੜਾ ਸਪਲਿਟ ਏਸੀ ਹੁੰਦਾ ਹੈ ਉਹਦੇ ਵਿੱਚ ਜਿਹੜੀਆਂ ਇਹ ਸਾਰੇ ਇਕਵਿਪਮੈਂਟ ਹੈਗੇ ਆ, ਕੰਪੋਨੈਂਟ ਹੈਗੇ ਆ, ਇਹ ਪਾਈਪ ਦੇ ਰਾਹੀਂ ਥੋੜੇ ਦੂਰ ਲੱਗੇ ਹੁੰਦੇ ਆ। ਠੀਕ ਹੈ, ਸੋ ਸਭ ਤੋਂ ਪਹਿਲਾਂ ਹੈਗਾ ਤੁਹਾਡਾ ਇਵੈਪੋਰੇਟਰ। ਠੀਕ ਹੈ ਜੀ, ਇਵੈਪੋਰੇਟਰ ਦਾ ਕੰਮ ਕੀ ਆ? ਕਿ ਇਹ ਰੂਮ ਦੇ ਵਿੱਚੋਂ ਜਿਹੜੀ ਹੀਟ ਆ, ਕਮਰੇ ਦੇ ਵਿੱਚ ਜਿਹੜੀ ਗਰਮੀ ਆ, ਉਹਨੂੰ ਅਬਜ਼ੋਰਬ ਕਰਦਾ ਹੈ। ਠੀਕ ਹੈ, ਹੁਣ ਕਮਰੇ ਵਿੱਚ ਦੀ ਗਰਮੀ ਨੂੰ ਅਬਜ਼ੋਰਬ ਕਿੰਦਾ ਕਰਦਾ? ਇਹਦੇ ਵਿੱਚ ਇਦਾਂ ਟਿਊਬਸ ਲੱਗੀਆਂ ਹੁੰਦੀਆਂ, ਇਦਾਂ ਜਿਸ ਤਰ੍ਹਾਂ ਫ੍ਰਿਜ ਦੀ ਬੈਕ ਸਾਈਡ ਤੇ, ਪੁਰਾਣੀ ਫ੍ਰਿਜ ਦੀ ਬੈਕ ਸਾਈਡ ਤੇ ਲੱਗੀਆਂ ਹੁੰਦੀਆਂ ਸੀ ਨਾ ਟਿਊਬਸ, ਇਸ ਤਰ੍ਹਾਂ ਇਹਦੀ ਬੈਕ ਸਾਈਡ, ਇਹਦੇ ਅੰਦਰ ਟਿਊਬਸ ਲੱਗੀਆਂ ਹੁੰਦੀਆਂ, ਉਹਨਾਂ ਦੇ ਵਿੱਚ ਹੁੰਦੀ ਆ ਫਿਲ ਗੈਸ। ਉਹ ਪਾਈਪ, ਨਿੱਕੀਆਂ ਨਿੱਕੀਆਂ ਪਾਈਪਸ ਹੁੰਦੀਆਂ, ਉਹਨਾਂ ਦੇ ਵਿੱਚ ਗੈਸ ਹੁੰਦੀ ਆ। ਕਿਹੜੀ ਗੈਸ ਹੁੰਦੀ ਆ? ਰੈਫਰੀਜੈਂਟ ਗੈਸ। ਠੀਕ ਹੈ ਜੀ, ਉਹ ਗੈਸ ਫਿਲ ਹੁੰਦੀ ਆ, ਉਹ ਹੁੰਦੀ ਆ ਠੰਡੀ। ਠੀਕ ਹੈ, ਤੇ ਕਮਰੇ ਦਾ ਟੈਂਪਰੇਚਰ ਹੁੰਦਾ ਜ਼ਿਆਦਾ। ਸੋ ਕੀ ਹੁੰਦਾ ਆ? ਹੀਟ ਕਿੱਥੇ ਫਲੋ ਕਰਦੀ ਆ? ਹਾਈ ਟੈਂਪਰੇਚਰ ਟੂ ਲੋ ਟੈਂਪਰੇਚਰ, ਇਹ ਆਪਾਂ ਪਹਿਲੇ ਚੈਪਟਰ 'ਚ ਪੜ੍ਹਿਆ ਸੀ। ਸੋ ਹੀਟ ਹਾਈ ਟੈਂਪਰੇਚਰ ਯਾਨੀ ਕਿ ਕਮਰੇ ਤੋਂ ਉਸ ਟਿਊਬ ਵੱਲ ਨੂੰ ਫਲੋ ਕਰਦੀ ਆ, ਤੇ ਉਹ ਕੀ ਆ ਫਿਰ ਟਿਊਬ ਉਸ ਹੀਟ ਨੂੰ ਅਬਜ਼ੋਰਬ ਕਰ ਲੈਂਦੀ ਆ। ਠੀਕ ਹੈ, ਕਮਰੇ ਵਿੱਚ ਜਿਹੜੀ ਮਸ਼ੀਨ ਲੱਗੀ ਹੋਈ ਇਵੈਪੋਰੇਟਰ, ਉਹਦੇ ਵਿੱਚ ਜਿਹੜੀਆਂ ਟਿਊਬਸ ਹੈਗੀਆਂ ਉਹ ਹੀਟ ਨੂੰ ਅਬਜ਼ੋਰਬ ਕਰ ਲੈਂਦੀ ਆ। ਠੀਕ ਹੈ, ਉਹ ਹੀਟ ਅਬਜ਼ੋਰਬ ਹੁੰਦੀ ਆ, ਫਿਰ ਚੱਲਦਾ ਹੈ ਤੁਹਾਡਾ ਕੰਪਰੈਸਰ। ਕੰਪਰੈਸਰ ਚੱਲਦਾ ਇਲੈਕਟ੍ਰਿਸਿਟੀ ਨਾਲ। ਕੰਪਰੈਸਰ ਕੀ ਕਰਦਾ ਆ?
ਉਸ ਰੈਫਰੀਜੈਂਟ ਗੈਸ ਜਿਹੜੀ ਹੁਣ ਗਰਮ ਹੋ ਚੁੱਕੀ ਹੈ, ਜਿਹਨੇ ਕਮਰੇ ਦੀ ਹੀਟ ਅਬਜ਼ੋਰਬ ਕਰ ਲਈ, ਉਹਨੂੰ ਹਾਈ ਪ੍ਰੈਸ਼ਰ ਤੇ ਹਾਈ ਟੈਂਪਰੇਚਰ ਦੇ ਉੱਪਰ ਕਿੱਥੇ ਭੇਜਦੀ ਆ? ਕੰਡੈਂਸਰ ਦੇ ਵਿੱਚ, ਠੀਕ ਹੈ, ਆ ਰੈੱਡ ਕਲਰ ਦੇ ਵਿੱਚ ਹੁਣ ਕੰਡੈਂਸਰ ਦੇ ਵਿੱਚ ਚੱਲ ਗਈ। ਹੁਣ ਕੰਡੈਂਸਰ ਦੇ ਵਿੱਚ ਕੀ ਆ, ਇਹਦੇ ਵਿੱਚ ਵੀ ਪਾਈਪਸ ਆ ਡਿਫਰੈਂਟ ਡਿਫਰੈਂਟ। ਹੁਣ ਇਹ ਪਾਈਪਸ ਦੇ ਬੈਕ ਸਾਈਡ ਤੇ ਲੱਗਾ ਹੁੰਦਾ ਇੱਕ ਫੈਨ, ਠੀਕ ਹੈ। ਹੁਣ ਕੀ ਹੈ ਇੱਥੇ, ਜਿਹੜੀ ਹੁਣ ਪਾਈਪ ਦੇ ਵਿੱਚ ਗੈਸ ਹੈਗੀ ਆ, ਠੀਕ ਹੈ, ਪਾਈਪ ਦੇ ਵਿੱਚ ਜਿਹੜੀ ਗੈਸ ਹੈਗੀ ਆ ਉਹਦਾ ਟੈਂਪਰੇਚਰ ਹੈਗਾ ਬਹੁਤ ਜ਼ਿਆਦਾ, ਬਟ ਸਾਡੇ ਇਨਵਾਇਰਮੈਂਟ ਦਾ ਟੈਂਪਰੇਚਰ ਹੈਗਾ ਘੱਟ, ਠੀਕ ਹੈ। ਸੋ ਕੀ ਹੁੰਦਾ ਆ, ਹੁਣ ਹੀਟ ਹਾਈ ਟੈਂਪਰੇਚਰ ਟੂ ਲੋ ਟੈਂਪਰੇਚਰ ਵੱਲ ਫੇਰ ਫਲੋ ਕਰਨ ਲੱਗ ਪੈਂਦੀ ਆ, ਠੀਕ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਕੰਪਰੈਸ ਕਰਦਾ ਉਹਦਾ ਟੈਂਪਰੇਚਰ ਹੋਰ ਵੱਧ ਗਿਆ, ਸੋ ਇਹਦੇ ਬੈਕ ਸਾਈਡ ਤੇ ਲੱਗਾ ਹੁੰਦਾ ਫੈਨ, ਸੋ ਹੀਟ ਹੁਣ ਆ ਪਾਈਪਾਂ ਤੋਂ ਇਨਵਾਇਰਮੈਂਟ ਦੇ ਵਿੱਚ ਚਲ ਜਾਂਦੀ ਆ, ਠੀਕ ਹੈ, ਜਿਹੜੀ ਸਾਡੇ ਕੋਠੇ ਤੇ ਮਸ਼ੀਨ ਲੱਗੀ ਹੁੰਦੀ ਆ ਇਹ ਉਹਦੀ ਗੱਲ ਕਰਦਾ ਮੈਂ, ਕੰਡੈਂਸਰ ਦੀ, ਠੀਕ ਹੈ। ਹੁਣ ਇਸ ਤੋਂ ਬਾਅਦ ਜਿਹੜੀ ਤੁਹਾਡੀ ਗੈਸ ਹੈਗੀ ਆ ਪਾਈਪਾਂ ਦੇ ਵਿੱਚ, ਗੈਸ ਹੈਗੀ ਆ ਉਹ ਠੰਡੀ ਹੋ ਕੇ ਲੀਕੁਇਡ ਬਣ ਜਾਂਦਾ, ਵੇਪਰ ਫਾਰਮ 'ਚ ਬਣ ਜਾਂਦੀ ਹੈ, ਲੀਕੁਇਡ ਬਣ ਜਾਂਦਾ, ਠੀਕ ਹੈ ਜੀ। ਹੁਣ ਉਹ ਗੈਸ ਕਿੱਥੇ ਚਲ ਜਾਂਦੀ ਆ, ਰਿਸੀਵਰ ਡਰਾਇਰ ਦੇ ਵਿੱਚ, ਉਹਦਾ ਟੈਂਪਰੇਚਰ ਥੋੜ੍ਹਾ ਜਿਹਾ ਘੱਟ ਜਾਂਦਾ ਅੱਗੇ ਨਾਲੋਂ, ਅਤੇ ਉਹ ਰਿਸੀਵਰ ਡਰਾਇਰ 'ਚ ਚਲ ਜਾਂਦੀ ਆ, ਉੱਥੇ ਉਹਨੂੰ ਫਿਲਟਰ ਕੀਤਾ ਜਾਂਦਾ ਆ, ਫਿਲਟਰ ਕਰਕੇ ਉਹਨੂੰ ਲਿਆਂਦਾ ਜਾਂਦਾ ਆ ਐਕਸਪੈਂਸ਼ਨ ਵਾਲਵ ਦੇ ਵਿੱਚ, ਠੀਕ ਹੈ। ਐਕਸਪੈਂਸ਼ਨ ਵਾਲਵ ਕੀ ਆ, ਇੱਕ ਵਾਲਵ ਆ ਜਿਹਦੇ ਵਿੱਚੋਂ ਬਹੁਤ ਥੋੜ੍ਹੀ ਜਗ੍ਹਾ ਹੁੰਦੀ ਆ ਗੈਸ ਨੂੰ ਫਲੋ ਕਰਾਉਣ ਦੇ, ਅਤੇ ਇਹਦੇ ਨਾਲ ਨਾਲ ਇਹ ਕੀ ਕਰਦਾ ਆ, ਠੰਡਾ ਕਰ ਦਿੰਦਾ ਆ ਗੈਸ ਨੂੰ, ਸੋਰੀ ਲੀਕੁਇਡ ਨੂੰ, ਅਤੇ ਇੱਥੇ ਲੀਕੁਇਡ ਜਿਹੜਾ ਹੈਗਾ ਦੁਬਾਰਾ ਗੈਸ ਫਾਰਮ 'ਚ ਕਨਵਰਟ ਹੋ ਜਾਂਦਾ, ਵੇਪਰ ਫਾਰਮ ਤੋਂ ਗੈਸ ਫਾਰਮ ਦੇ ਵਿੱਚ ਕਨਵਰਟ ਹੋ ਜਾਂਦਾ, ਅਤੇ ਉਹ ਬਿਲਕੁਲ ਠੰਡਾ ਹੋ ਜਾਂਦਾ, ਠੀਕ ਹੈ। ਅਤੇ ਉਹ ਦੁਬਾਰਾ ਠੰਡਾ ਜਿਹੜੀ ਗੈਸ ਹੈਗੀ ਆ ਬਲੂ ਕਲਰ 'ਚ ਦਿਖਾਈ ਗਈ ਆ, ਦੁਬਾਰਾ ਕਿੱਥੇ ਆਉਂਦੀ ਆ, ਇਵੈਪੋਰੇਟਰ, ਠੀਕ ਹੈ, ਫਿਰ ਦੁਬਾਰਾ ਕਮਰੇ 'ਚੋਂ ਹੀਟ ਅਬਜ਼ੋਰਬ ਕਰਦੀ ਆ, ਅਤੇ ਇਸ ਤਰ੍ਹਾਂ ਇਹ ਸਾਈਕਲ ਚੱਲਦਾ ਰਹਿੰਦਾ, ਠੀਕ ਹੈ। ਇਹ ਹੋ ਗਈ ਤੁਹਾਡੀ ਵਰਕਿੰਗ ਆਫ ਇਨ ਟਿਪੀਕਲ ਏਅਰ ਕੰਡੀਸ਼ਨ। ਕਲੀਅਰ ਹੈ ਜੀ ਸਾਰਿਆਂ ਨੂੰ, ਡਾਊਟ ਕਿਸੇ ਨੂੰ ਕੋਈ? ਠੀਕ ਹੈ, ਅਗਰ ਫਿਰ ਵੀ ਨਹੀਂ ਸਮਝ ਲੱਗਾ ਤਾਂ ਮੈਂ ਤੁਹਾਨੂੰ ਦੁਬਾਰਾ ਇੱਕ ਵਾਰ ਵੀਡੀਓ ਸੈਂਡ ਕਰ ਦੂੰਗਾ ਇਹ, ਅਤੇ ਉਹਦੇ ਵਿੱਚ ਚੰਗੀ ਤਰ੍ਹਾਂ ਦੇਖ। ਨੈਕਸਟ ਹੁਣ ਸਾਡਾ ਸੀਗਾ ਹਾਈਡ੍ਰੋਲਿਕ ਜੈਕ, ਠੀਕ ਹੈ, ਇਹ ਆਲਰੇਡੀ ਆਪਾਂ ਕੀਤਾ ਹੀ ਹੋਇਆ ਆ, ਇੱਕ ਲਾਰਜ ਸਿਲੰਡਰ ਹੁੰਦਾ ਆ, ਠੀਕ ਹੈ, ਇੱਕ ਸਮਾਲ ਸਿਲੰਡਰ ਹੁੰਦਾ ਹੈ, ਤੁਹਾਨੂੰ ਦਿਖਾਇਆ ਹੀ ਸੀਗਾ, ਠੀਕ ਹੈ, ਕਿਸ ਤਰ੍ਹਾਂ ਵਰਕ ਕਰਦਾ ਹੈ, ਕੋਈ ਇਹਦੇ ਵਿੱਚ ਮੈਥਮੈਟੀਕਲ ਚੀਜ਼ ਨਹੀਂ ਹੈਗੀ, ਬੇਸ ਹੈਗਾ ਪਾਸਕਲ ਲਾ ਤੇ, ਠੀਕ ਹੈ। ਜਦੋਂ ਸਮਾਲ ਪਿਸਟਨ ਨੇ ਪ੍ਰੈਸ਼ਰ ਪਾਉਣਾ ਆ ਤੇ ਵਾਲਵ ਓਪਨ ਹੋਏ ਨਾ, ਉਹਨੇ ਇਸ ਲਾਰਜ ਪਿਸਟਨ ਨੂੰ ਅਪਵਰਡ ਪੋਜੀਸ਼ਨ ਤੇ ਲਿਫਟ ਕਰ ਦੇਣਾ, ਠੀਕ ਹੈ, ਇਹ ਸ਼ਾਇਦ ਮੈਂ ਤੁਹਾਨੂੰ ਕਰਾਇਆ ਹੀ ਹੋਇਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੈਗੀ ਆ ਤੁਹਾਡੀ ਹਾਈਡ੍ਰੋਲਿਕ ਪ੍ਰੈਸ, ਉਹ ਤੁਸੀਂ ਦੇਖ ਲਓ, ਹਾਈਡ੍ਰੋਲਿਕ ਪ੍ਰੈਸ ਸ਼ਾਇਦ ਮੈਂ ਨਹੀਂ ਕਰਾਈ ਸੀ, ਹਾਈਡ੍ਰੋਲਿਕ ਚੈੱਕ ਤਾਂ ਤੁਹਾਨੂੰ ਕਰਵਾਤਾ ਸੀ ਪ੍ਰੈਕਟੀਕਲ 'ਚ ਵੀ। ਹਾਂਜੀ ਹਾਈਡ੍ਰੋਲਿਕ ਚੈੱਕ ਆਰ ਏਸੀ, ਠੀਕ ਹੈ ਜੀ, ਤੁਹਾਡੀ ਹਾਈਡ੍ਰੋਲਿਕ ਪ੍ਰੈਸ ਰਹਿ ਗਈ ਇੱਕ ਸਿਰਫ ਕਰਾਉਣ ਨੂੰ, ਉਹ ਮੈਂ ਤੁਹਾਨੂੰ ਨੈਕਸਟ ਲੈਕਚਰ 'ਚ ਕਰਵਾ ਦਾਂਗਾ, ਕਿਉਂਕਿ ਤੁਹਾਡੇ ਲੈਕਚਰ ਦਾ ਵੀ ਨੈਕਸਟ ਦਾ ਟਾਈਮ ਹੋ ਜਾਂਦਾ। ਸੋ ਅਟੈਂਡੈਂਸ ਨਾ ਸੈਂਡ ਕਰਿਓ ਤੁਹਾਨੂੰ, ਮੈਂ ਅਟੈਂਡੈਂਸ ਨੋਟ ਕਰ ਲਈ ਹੈ, ਠੀਕ ਹੈ। ਅਤੇ ਏਸੀ ਦੀ ਵਰਕਿੰਗ 'ਚ ਫਿਰ ਵੀ ਕਿਸੇ ਨੂੰ ਡਾਊਟ ਹੋਏ ਤਾਂ ਮੈਨੂੰ ਮੈਸੇਜ ਕਰ ਦਿਓ, ਪਲੱਸ ਮੈਂ ਤੁਹਾਨੂੰ ਵੀਡੀਓ ਵੀ ਸੈਂਡ ਕਰ ਦਾਂਗਾ, ਅਤੇ ਦੁਬਾਰਾ ਇੱਕ ਵਾਰ ਚੰਗੀ ਤਰ੍ਹਾਂ ਦੇਖ ਲਿਓ, ਠੀਕ ਹੈ ਬੇਟਾ, ਚਲੋ ਠੀਕ ਹੈ ਬੇਟਾ, ਲੀਵ ਕਰ ਦਿਓ, ਥੈਂਕ ਯੂ।